ਸ਼ਲੋਕ ਮਹਲਾ ਪਹਿਲਾ ਨਾਨਕ ਮੇਰ ਸ਼ਰੀਰ ਕਾ ਇੱਕ ਰਥ ਇੱਕ ਰਥਵਾ ਜੁਗ ਜੁਗ ਫੇਰ ਵਟਾਈਆਂ ਹੈ ਗਿਆਨੀ ਬੁੱਝੈ ਤਾਹੀ ਸਤ ਜੁਗ ਰਥ ਸੰਤੋਖ ਕਾ ਧਰਮ ਅਗੈ ਰਥਵਾ ਤ੍ਰੇਤੈ ਰਥ ਜਤੈ ਕਾ ਜੋਰ ਅਗੈ ਰਥਵਾ ਦਵਾਪੁਰ ਰਥ ਤਪੈ ਕਾ ਸਤ ਅਗੈ ਰਥਵਾ ਕਲ ਜੁਗ ਰਥ ਅਗਨ ਕਾ ਕੂੜ ਅਗੈ ਰਥਵਾ ਮਹਲਾ ਪਹਿਲਾ ਸ਼ਾਮ ਕਹ ਸੇਤੰਬਰ ਸੁਆਮੀ ਸਚ ਮੈਂ ਆਛੈ ਸਾਚ ਰਹੇ ਸਭ ਕੋ ਸੱਚ ਸਮਾਵੈ ਰਿਗ ਕਹ ਰਹਿਆ ਪਰਪੂਰ RAM ਨਾਮ ਦੇਵਾ ਮਹਸੂਰ ਨਾ ਲਿਆ ਪ੍ਰਾਛਤ ਜਾਹੇ ਨਾਨਕ ਤਉ ਮੁਖੰਤਰ ਪਾਹੀ ਜੁਜਮੈ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ ਪਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮੈਂ ਰੰਗ ਕੀਆ ਕਲ ਮੈਂ ਬੇਦਾਥਰ ਬਣ ਹੁਆ ਨਾਉ ਖੁਦਾਈ ਅੱਲਾਹ ਭਿਆ ਨੀਲ ਬਸਤਰ ਲੈ ਕਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ ਚਾਰੇ ਵੇਦ ਹੋਏ ਸਚਿਆਰ ਪੜੈ ਗੁਣੈ ਤਿੰਨ ਚਾਰ ਵੀਚਾਰ ਭਾਉ ਭਗਤ ਕਰਨੀ ਚ ਸਦਾਏ ਤਉ ਨਾਨਕ ਮੋਖ ਅੰਤਰ ਪਾਏ ਪੌੜੀ ਸਤਗੁਰ ਵਿਟੋ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ ਜਿਨ ਕਰ ਉਪਦੇਸ਼ ਗਿਆਨ ਅੰਜਨ ਦਿਆ ਇਨੀ ਨੇਤਰੀ ਜਗਤ ਨਿਹਾਲਿਆ ਖਸਮ ਛੋੜ ਦੂਜੈ ਲੱਗੇ ਡੁੱਬੇ ਸੇਵਣ ਜਾ ਰਿਆ ਸਤਿਗੁਰੂ ਹੈ ਬੋਹਿ ਥਾ ਵਿਰ ਲੈ ਕੇ ਨ ਵਿਚਾਰਿਆ ਕਰ ਕਿਰਪਾ ਪਾਰ ਉਤਾਰਿਆ ਸ਼ਲੋਕ ਮਹਲਾ ਪਹਿਲਾ ਸਿੰਮਲ ਰੁਖ ਸਰਾਏ ਰਾਤ ਦੀਰਘ ਆਤਮੁਚ ਓਏ ਜੇ ਆਵਹਿ ਆਸ ਕਰ ਜਾਣ ਰਸੇ ਕਿਤ ਫਲ ਫਿੱਕੇ ਫੁੱਲ ਬਕਬਕੇ ਕਮ ਨ ਆਵੇ ਪਤ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗਿਆਈਆਂ ਤਤ ਸਭ ਕੋ ਨਿਵੇਂ ਆਪ ਕੋ ਪਰ ਕੋ ਨਿਵੇਂ ਨ ਕੋਏ ਧਰ ਤਾਰਾ ਜੂ ਤੋ ਲਿਏ ਨਿਵੇਂ ਸੁਗੋਰਾ ਹੋਏ ਅਪਰਾਧੀ ਦੂਣਾ ਨਿਵੇਂ ਜੋ ਹੰਤਾ ਮਿਰਗਾਹੇ ਸ਼ੀਸ਼ ਨਿਵਾਏ ਕਿਆਥੀਏ ਜਾਂ ਰਿਦੈ ਕੁਸੁੱਧੇ ਜਾਹੇ ਮਹੱਲਾ ਪਹਿਲਾ ਪੜ ਪੁਸਤਕ ਸੰਧਿਆ ਆਬਾਦੰ ਸਿਲ ਪੂਜ ਸਬਗੁਲ ਸਮਾਧੰ ਮੁਖ ਝੂਠ ਵਿਪੂਖਣ ਸਾਰੰ ਤਰੇ ਪਾਲ ਤਿਹਾਲ ਵਿਚਾਰੰ ਗਲ ਮਾਲਾ ਤਿਲਕ ਲਿਲਾ ਟੰਦ ਦੋ ਤੋਤੀ ਬਸਤਰ ਕਪਾ ਟੰਦ ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸਚਉ ਕਰਮੰ ਕਹ ਨਾਨਕ ਨਹਿ ਚਉ ਧਿਆਵੈ ਨਿਵਨ ਸਤਗੁਰ ਵਾਟ ਨਾ ਪਾਵੇ ਪੌੜੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਨਾ ਹੁਕਮ ਕੀਏ ਮਨ ਭਾਵਦੇ ਰਹਾ ਭੀੜ ਐ ਅੱਗੇ ਜਾਵਣਾ ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ ਕਰ ਔਗਣ ਪਛੋਤਾਵਣਾ ਸ਼ਲੋਕ ਮਹੱਲਾ ਪਹਿਲਾ ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤ ਵਟ ਏ ਜਨੇਊਜੀ ਕਾ ਹਈ ਤਾਂ ਪਾण्डे ਖਤ ਨਾ ਇਹ ਟੁੱਟੈ ਨਾ ਮਲ ਲਗੈ ਨਾ ਇਹ ਜਲੇ ਨਾ ਜਾਇ ਤਨ ਸੋ ਮਾਨਸ ਨਨ ਕਾ ਜੋਗਲ ਚੱਲੇ ਪਾਏ ਚੌਕਣ ਮੋਲ ਆਣਾ ਆ ਬਹਿ ਚੌਕੇ ਪਾਇਆ ਸਿਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ ਉਹ ਮੁਵਾ ਉਹ ਝੜ ਪਿਆ ਵੇ ਤੱਗਾ ਗਿਆ ਮਹੱਲਾ ਪਹਿਲਾ ਲਖ ਚੋਰੀਆਂ ਲਖ ਜਾਣੀਆਂ ਲਖ ਕੂੜੀਆਂ ਲਖ ਗਾਲ ਲਖ ਠਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ ਤਗ ਕਪਾਹੋ ਕੱਤੀਐ ਬ੍ਰਾਹਮਣ ਵਟਟ ਆਏ ਕੋ ਬੱਕਰਾ ਰਿਨ ਖਾਇਆ ਸਭ ਕੋ ਆਖੇ ਪਾਈ ਹੋਏ ਪੁਰਾਣਾ ਸੁਟੀਐ ਪੀ ਫਿਰ ਪਾਈਏ ਹੋਰ ਨਾਨਕ ਤਗ ਨਾ ਟੁੱਟਈ ਜੇ ਤਗ ਹੋਵੇ ਜੋਰ ਮਹੱਲਾ ਪਹਿਲਾ ਨਾਏ ਮੰਨਿਆ ਪਤੂਪਜੈ ਸਾਲਾਹੀ ਸਤਸੂਤ ਦਰਗਾਹ ਅੰਦਰ ਪਾਈਐ ਤੱਗ ਨ ਤੂਟਸ ਪੂਤ ਮਹੱਲਾ ਪਹਿਲਾ ਤੱਗ ਨ ਅੰਦਰੀ ਤੱਗ ਨ ਨਾਰੀ ਭਲਕੇ ਥੁੱਕ ਪਵੈ ਨਿਤ ਦਾੜੀ ਤੱਗ ਨ ਪੈਰੀ ਤੱਗ ਨ ਹੱਥੀ ਤੱਗ ਨ ਜਹਿਵਾ ਤੱਗ ਨ ਅਖੀਂ ਵੇ ਤੱਗਾ ਆਪੇ ਵਤੈ ਵਟਤਾਗੇ ਅਵਰਾ ਕਤੈ ਲੈ ਹਾੜ ਕਰੇ ਵਿਆਹ ਕਟ ਕਾਗਲ ਦੱਸੇ ਰਾਹ ਸਣੂ ਵੇਖੋ ਲੋਕਾਂ ਇਹ ਵਿਢਾਨ ਮਨ ਅੰਧਾ ਨਾਉ ਸੁਜਾਨ ਪੌੜੀ ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ ਸੋ ਸੇਵਕ ਸੇਵਾ ਕਰੇ ਜਿਸਨੋਂ ਹੁਕਮ ਮਨਾਏ ਸੀ ਹੁਕਮ ਨਿਐ ਹੋਵੇ ਪਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ ਖਸਮੈ ਭਾਵੇ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਏ ਸੀ ਤਾਂ ਦਰਗਾਹ ਪੈਦਾ ਜਾਏ ਸੀ ਸਲੋਕ ਮਹੱਲਾ ਪਹਿਲਾ ਗਉ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨ ਜਾਈ ਤੋਤੀ ਟਿੱਕਾ ਤੈ ਜਪ ਮਾਲੀ ਤਾਨ ਮਲੇਛਾਂ ਖਾਈ ਅੰਤਰ ਪੂਜਾ ਪੜੈਂਕ ਤੇ ਬਾ ਸੰਜਮ ਤੁਰਕਾਂ ਭਾਈ ਛੋੜੀ ਲੈ ਪਾਖੰਡਾ ਨਾਮ ਲੈ ਜਾਹੇ ਤਰੰਦਾ ਮਹੱਲਾ ਪਹਿਲਾ ਮਾਨਸ ਖਾਣੇ ਕਰੇ ਨਿਵਾਜ ਸ਼੍ਰੀ ਗਾਇਨ ਤਿੰਨ ਗਲਤਾਗ ਦਨ ਘਰ ਬ੍ਰਹਮਣ ਪੂਰੈ ਨਾਦ ਉਹਨਾਂ ਪਿਆਵੇਂ ਉਹ ਹੀ ਸਾਦ ਕੂੜੀ ਰਾਸ ਕੂੜਾਵਾ ਪਾਰ ਕੂੜ ਬੋਲ ਕਰੈ ਆਹਾਰ ਸ਼ਰਮ ਧਰਮ ਕਾਡੇ ਰਾ ਦੂਰ ਨਾਨਕ ਕੂੜ ਰਹਿਆ ਪਰਪੂਰ ਮੱਥੇ ਟਿੱਕਾ ਤੇੜ ਤੋਤੀ ਕ ਖਾਈ ਹੱਥ ਛੁਰੀ ਜਗਤ ਕਾਸਾਈ ਨੀਲ ਵਸਤਰ ਪਹਿਰ ਹੋਵੇਂ ਪਰਵਾਨ ਮਲੇਸ਼ ਧਾਨ ਲੇ ਪੂਜੈ ਪੁਰਾਨ ਅਪਹਾਖਿਆ ਕਾ ਕੁੱਠਾ ਬਕਰਾ ਖਾਣਾ ਚੌਂਕੇ ਉੱਪਰ ਕਿਸੈ ਨਾ ਜਾਣਾ ਦੇਖੈ ਚੌਂਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਿਆਰ ਮਤ ਫਿੱਟੈ ਵੇ ਮਤ ਪਿੱਟੈ ਇਹ ਅਨ ਅਸਾਡਾ ਫਿੱਟੈ ਤਨ ਫਿੱਟੇ ਫੇੜ ਕਰਨ ਮਨ ਝੂਠੈ ਚੁਲੀ ਭਰੇਨ ਕਹ ਨਾਨਕ ਸੱਚ ਧਿਆਈਐ ਸੁੱਚ ਹੋਵੇ ਤਾਂ ਸੱਚ ਪਾਈਐ ਪਉੜੀ ਜਿੱਤੈ ਅੰਦਰ ਸਭ ਕੋ ਵੇਖ ਨਜ਼ਰੀ ਹੀਟ ਚਲਾਏਂਦਾ ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ ਵੱਡੋ ਵਡਾਵਡ ਮੇਦਨੀ ਸਿਰੇ ਸਿਰ ਤੁੰਦੇ ਲਾਏਂਦਾ ਨਦਰੂ ਪੱਠੀ ਜੇ ਕਰੇ ਸੁਲਤਾਨਾ ਕਹਾ ਕਰਾਏਂਦਾ ਦਰਮੰਗਨ ਪੇਖ ਨਾ ਪਾਏਂਦਾ ਸ਼ਲੋਕ ਮਹੱਲਾ ਪਹਿਲਾ ਜੇ ਮੁਹਕਾ ਕਰਮੁ ਹੈ ਕਰਮੈ ਪਿਤਰੀਂ ਦੇ ਅੱਗੈ ਵਸਤ ਸਿਝਾਣੀਐ ਪਿਤਰੀ ਚੋਰ ਕਰੇ ਵੱਡਿਆਂ ਹੱਥ ਦਲਾਲ ਕੇ ਮੁਸਫੀਏ ਕਰੇ ਨਾਨਕ ਅੱਗੈ ਸੋ ਮਿਲੈ ਜੇ ਖੱਟੇ ਕਹਲੇ ਦੇ ਮਹੱਲਾ ਪਹਿਲਾ ਜਉ ਜੋਰੂ ਸਿਰ ਨਾਵਣੀ ਆਵੇ ਵਾਰੂ ਵਾਰ ਝੂਠੇ ਝੂਠਾ ਮੁਖ ਵਸੈ ਨਿਤਨਿਤ ਹੋਏ ਖੁਆਰ ਸੋਚੇ ਨਾ ਆਖੀਆਂ ਬਹਿਨ ਜੇ ਪਿੰਡਾ ਧੋਏ ਸੋਚੇ ਸੇ ਨਾਨਕਾ ਜਨਮਨ ਵਸਿਆ ਸੋਏ ਪੌੜੀ ਤੁਰੇ ਪਲਾਣੇ ਪਉਣ ਵੇਗ ਹਰ ਰੰਗੀ ਹਰਮ ਸਵਾਰਿਆ ਕੋਠੇ ਮੰਡਪ ਮਾੜੀਆਂ ਲਾਇ ਬੈਠੇ ਕਿਰਪਾ ਸਾਰਿਆ ਚੀਜ਼ ਕਰਨਾ ਮਨ ਭਾਵੰਦੇ ਹਰ ਬੁੱਝਣ ਨਾਹੀ ਹਾਰਿਆ ਕਰ ਫਰਮਾਇ ਸਿਖਾਇਆ ਵੇਖ ਮਹਿਲਤ ਮਰਨ ਵਿਸਾਰਿਆ ਜ਼ਰਿਆਈ ਜੋ ਬਨਹਾਰਿਆ ਸ਼ਲੋਕ ਮਹੱਲਾ ਪਹਿਲਾ ਜੇਕਰ ਸੂਤਕ ਮੰਨਿਐ ਸਭ ਤੈ ਸੂਤਕ ਹੋਏ ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ ਜਿਤੇ ਦਾਣ ਅੰਨ ਕੇ ਜੀਆਂ ਬਾਜ ਨਾ ਕੋਏ ਪਹਿਲਾ ਪਾਣੀ ਜਿਓ ਹੈ ਜਿਤ ਹਰਿਆ ਸਭ ਕੋਏ ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੇ ਧੋਏ ਮਹੱਲਾ ਪਹਿਲਾ ਮਨ ਕਾ ਸੂਤਕ ਲੋਭ ਹੈ ਜੇਹਵਾ ਸੂਤਕ ਕੂੜ ਅੱਖੇ ਸੂਤਕ ਵੇਖਣਾ ਪਰ ਤ੍ਰੇ ਪਰ ਤਨ ਰੂਪ ਕੰਨੇ ਸੂਤ ਕੰਨ ਪੈ ਲਾਇਤ ਬਾਰੀ ਖਾਹੀ ਨਾਨਕ ਹੰਸਾ ਆਦਮੀ ਬੱਧੇ ਜਮ ਪੁਰ ਜਾਹੀ ਮਹੱਲਾ ਪਹਿਲਾ ਸਭਉ ਸੂਤਕ ਪਰਮ ਹੈ ਦੂਜੈ ਲੱਗੈ ਜਾਏ ਜੰਮਣ ਮਰਨਾ ਹੁਕਮ ਹੈ ਭਣ ਆਵੇ ਜਾਏ ਖਾਣਾ ਪੀਣਾ ਪਵਿੱਤਰ ਹੈ ਦਿਤੋ ਨ ਰਿਜਕ ਸੰਭਾਹੇ ਨਾਨਕ ਜਿਨਨੇ ਗੁਰਮੁਖ ਬੁਝਿਆ ਤਿੰਨਾ ਸੂਤਕ ਨਾਹੀ ਪੌੜੀ ਸਤਿਗੁਰ ਵਡਾ ਕਰਸਾ ਲਾਹੀਐ ਜਿਸ ਵਿੱਚ ਵਡੀਆਂ ਵਡਿਆਈਆਂ ਸਹਿ ਮੇਲੇ ਤਨਦਰੀ ਆਈਆਂ ਜਾਂ ਤਿਸ ਭਾਣਾ ਤਾ ਮਨ ਵਸਾਈਆ ਕਰ ਹੁਕਮ ਮਸਤਕ ਹੱਥ ਧਾਰ ਵਿਚੋਂ ਮਾਰ ਕੱਢੀਆਂ ਬੁਰਾਈਆਂ ਸ਼ਹਿਤ ਉੱਠੈ ਨੌ ਨਿਧ ਪਾਈਆਂ ਸ਼ਲੋਕ ਮਹੱਲਾ ਪਹਿਲਾ ਪਹਿਲਾ ਸੁਚੈ ਆਪ ਹੋਏ ਸੁਚੈ ਬਿਠਾਏ ਸੁਚੈ ਅੰਗੈ ਰਖਿਓ ਨ ਕੋਇ ਨਾ ਪਿਟਿਓ ਜਾਏ ਸੁਚਾ ਹੋਏ ਕਹਿ ਜੇਵਿਆ ਲੱਗਾ ਪੜਨ ਸਲੋਕ ਕੋਥੀ ਜਾਈ ਸਟਿਆ ਕਿਸੇ ਇਹ ਲੱਗਾ ਦੋਖ ਅਨੰ ਦੇਵਤਾ ਪਾਣੀ ਦੇਵਤਾ ਬੈ ਸੰਤਰ ਦੇਵਤਾ ਲੂਣ ਪੰਜਵਾ ਪਾਇਆ ਕਿਰਤ ਤਾਂ ਹੋਆ پاک ਪਵਿੱਤ ਪਾਪੀ ਸਿਓ ਤਨ ਗੱਡਿਆ ਥੁੱਕਾਂ ਪਈਆਂ ਤਿਤ ਜਿਤ ਮੁਖ ਨਾਮ ਨਾ ਉਚਰੇ ਬਿਨ ਨਾਵੇਂ ਰਸ ਖਾਹੇ ਨਾਨਕ ਇਹ ਮੈਂ ਜਾਣੀਐ ਤਿਤ ਮੁਖ ਥੁੱਕਾਂ ਪਾਹੇ ਮਾਲਾ ਪਹਿਲਾ ਪੰਡ ਜੰਮੀ ਐ ਪੰਡ ਨਿਮੀ ਐ ਪੰਡ ਮੰਗਣ ਵਿਆਹ ਪੰਡੋ ਹੋਵੈ ਦੋਸਤੀ ਪੰਡੋ ਚੱਲੈ ਰਾਹ ਪੰਡ ਮੁਆ ਪੰਡ ਪਾਲੀਐ ਪੰਡ ਹੋਵੈ ਬੰਧਾਨ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਪੰਡੋ ਹੀ ਪੰਡੂਪ ਜੈ ਪੰਡੈ ਬਾਜਨਾ ਕੋਈ ਨਾਨਕ ਪੰਡੈ ਬਾਹਰਾ ਏਕੋ ਸੱਚਾ ਸੋਏ ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ ਨਾਨਕ ਤੇ ਮੁਖ ਊਜਲੇ ਤਿਤ ਸਚੈ ਦਰਬਾਰ ਪੌੜੀ ਸਭ ਕੋ ਆਖੈ ਆਪਣਾ ਜਿਸ ਨਾਹੀ ਸੋਚਣ ਕੱਢੀਐ ਕੀਤਾ ਆਪ ਆਪਣਾ ਆਪੇ ਹੀ ਲੇਖਾ ਸੰ디ਐ ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰਬ ਹੰਡਿਐ ਮੰਦਾ ਕਿਸੈ ਨਾ ਆਖੀਐ ਪਰ ਅੱਖਰ ਇਹੋ 부ਝੀਐ ਮੂਰਖੈ ਨਾਲ ਨ ਲੁਝੀਐ ਸ਼ਲੋਕ ਮਹੱਲਾ ਪਹਿਲਾ ਨਾਨਕ ਫਿੱਕਾ ਬੋਲੇ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ ਫਿੱਕਾ ਦਰਗਾ ਸੱਟੀਐ ਮੂ ਥੁੱਕਾ ਫਿੱਕੇ ਪਾਈ ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ ਮਹੱਲਾ ਪਹਿਲਾ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਜੇ ਨਾ ਵੈ ਉਤਰੈ ਨਾਹੀ ਮੈਲ ਜਿਨ ਪਟੇ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਤਿੰਨ ਨੇ ਲੱਗਾ ਰੱਬ ਸੇਤੀ ਦੇਖਨੇ ਵਿਚਾਰ ਰੰਗ ਹਸੈ ਰੰਗ ਰੋਵੇਂ ਚੁੱਪ ਭੀ ਕਰ ਜਾਹੇ ਪਰਵਾਹ ਨਹੀਂ ਕਿਸੈ ਕੇਰੀ ਬਾਝ ਸੱਚੇ ਨਾਹ ਦਰਵਾਟ ਉੱਪਰ ਖਰਚ ਮੰਗਾ ਜਬੇ ਦੇ ਤਾ ਖਾਹੇ ਦੀਬਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ ਦਰ ਲਏ ਲਿਖਾ ਪੀੜ ਛੁੱਟੈ ਨਾਨਕਾ ਜਿਉ ਤੇਲ ਪੌੜੀ ਆਪੇ ਹੀ ਕਰਨਾ ਕੀਓ ਕਲ ਆਪੇ ਹੀ ਤੈ ਤਹਾਰੀ ਐ ਦੇਖੇ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀ ਐ ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀ ਐ ਜਿਸਕੇ ਜੀ ਪ੍ਰਾਣ ਹੈ ਕਿਉਂ ਸਾਹਿਬ ਮਨੋਂ ਵਿਸਾਰੀਐ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ ਸ਼ਲੋਕ ਮਹੱਲਾ ਦੂਜਾ ਏਹਕ ਨਹੀਂ ਆਸ਼ਕੀ ਦੂਜੈ ਲੱਗੈ ਜਾਏ ਨਾਨਕ ਆਸ਼ਕਾਂ ਡੀਐ ਸਦਹੀ ਰਹਿ ਸਮਾਏ ਚੰਗਾ ਚੰਗਾ ਕਰ ਮੰਨੇ ਮੰਦੈ ਮੰਦਾ ਹੋਏ ਆਸ਼ਕੇ ਨਾਇਖਿਐ जे ਲਖੈ ਵਰਤੈ ਸੋਏ ਮਹੱਲਾ ਦੂਜਾ ਸਲਾਮ ਜਵਾਬ ਦੋਵੈ ਕਰੇ ਮੁੰਡੋ ਕੁਥਾ ਜਾਏ ਨਾਨਕ ਦੋਵੈ ਕੂੜੀਆਂ ਥਾਇ ਨ ਕਾਈ ਪਾਏ ਬਉਰੀ ਜਿਤ ਸੇਵਿਆ ਸੁਪਾਈਐ ਸੋ ਸਾਹਿਬ ਸਦਾ ਸੰਭਾਲੀਐ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ ਮੰਦਾ ਮੋਲ ਨਾ ਕੀ ਚਈ ਦਿਲ ਮੀਨਦਰ ਨਿਹਾਲੀਐ ਜੋ ਸਾਹਿਬ ਨਾਲ ਨ ਹਾਰੀਐ ਤੇ ਵੇਹਾ ਪਾਸਾ ਢਾਲੀਐ ਕਿਛਲਾਹੇ ਉਪਰ ਘਾਲੀਐ ਸ਼ਲੋਕ ਮਹੱਲਾ ਦੂਜਾ ਚੱਕਰ ਲੱਗੇ ਚੱਕਰੀ ਨਾਲੇ ਗਰਬਵਾਦ ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਦ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ ਨਾਨਕ ਜਿਸਨੂੰ ਲੱਗਾ ਤਿਸ ਮਿਲੈ ਲੱਗਾ ਸੋ ਪਰਵਾਨ ਮਹੱਲਾ ਦੂਜਾ ਜੋ ਜੀ ਹੋਏ ਸੋ ਉਗਵੈ ਮੂੰ ਕਾ ਕਹਿ ਆਵਾਓ ਬਿਜੇ ਬਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ ਮਹੱਲਾ ਦੂਜਾ ਨਾਲ ਇਆਣੇ ਦੋਸਤੀ ਕਦੇ ਨ ਆਵੈ ਰਾਸ ਜੇ ਹਾ ਜਾਣੇ ਤੇ ਹੋ ਵਰਤੈ ਵੇਖੋ ਕੋ ਨਿਰਜਾਸ ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ ਸਾਹਿਬ ਸੇਤੀ ਹੁਕਮ ਨ ਚੱਲੈ ਕਹੀ ਬਣੈ ਅਰਦਾਸ ਕੂੜ ਕਮਾਣੈ ਕੂੜੋ ਹੋਵੈ ਨਾਨਕ ਸਿਪਤ ਵਿਗਾਸ ਮਹੱਲਾ ਦੂਜਾ ਨਾਲ ਇਆਣੇ ਦੋਸਤੀ ਵਡਾਰੂ ਸਿਉਨੇ ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥੀ ਮਹੱਲਾ ਦੂਜਾ ਹੋਏ ਆਣ ਕਰੇ ਕੰਮ ਆਣ ਸਕੈ ਰਾਸ ਜੇ ਇੱਕ ਅਧ ਚੰਗੀ ਕਰੇ ਦੂਜੀ ਪੀਵੇ ਰਾਸ ਪੌੜੀ ਚਾਕਰ ਲੱਗੇ ਚੱਕਰੀ ਜੇ ਚੱਲੇ ਖਸਮੇ ਭਾਏ ਹੁਰਮਤ ਤਿਸ ਨੂੰ ਅਗਲੀ ਉਹ ਵਜਾਹ ਪੇ ਦੂਣਾ ਖਾਏ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜਾ ਗਵਾਏ ਅਗਲਾ ਮੁਹੇ ਮੋਹ ਪਾਣਾ ਖਾਏ ਜਿਸ ਦਾ ਦਿੱਤਾ ਖਾਵਣਾ ਤੈਸ ਕਹੀਏ ਸ਼ਾਬਾਸ਼ ਨਾਨਕ ਹੁਕਮ ਨ ਚੱਲਈ ਨਾਲ ਖਸਮ ਚਲੈ ਅਰਦਾਸ ਸ਼ਲੋਕ ਮਹੱਲਾ ਦੂਜਾ ਇਹ ਕਨੇਹੀ ਦਾਤ ਆਪਸਤੇ ਜੋ ਪਾਈਐ ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ ਮਹੱਲਾ ਦੂਜਾ ਇਹ ਕਨੇਹੀ ਚਾ ਕਰੀ ਜਿੱਤ ਭਾਉ ਖਸਮ ਨਾ ਜਾਏ ਨਾਨਕ ਸੇਵਕ ਕਾਂਡੀਐ ਜੇ ਸੇਤੀ ਖਸਮ ਸਮਾਏ ਪੌੜੀ ਨਾਨਕ ਅੰਤ ਨਾ ਜਪਣੀ ਹਰਤਾ ਕੇ ਪਾਰ ਆਵਾਰ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ ਇਕ ਨਾ ਗਲੇ ਜੰਜੀਰੀਆਂ ਇਕ ਤੁਰੇ ਚੜੈ ਮਿਸਿਆਰ ਆਪ ਕਰਾਏ ਕਰੇ ਆਪ ਹਉ ਕੈ ਸਿਉ ਕਰੀਂ ਪੁਕਾਰ ਨਾਨਕ ਕਰਣਾ ਜਨ ਕੀਆ ਫਿਰ ਤੇ ਸਹੀ ਕਰਨੀ ਸਾਰ ਸ਼ਲੋਕ ਮਹਲਾ ਪਹਿਲਾ ਆਪੇ ਪਾਂਡੇ ਸਾਜਿਅਨ ਆਪੇ ਪੂਰਨ ਦੇ ਇਕ ਨੀਂਦ ਦਸਮਾਈਐ ਇਕ ਚੁੱਲ੍ਹੇ ਰਹਿਣ ਚੜੇ ਇਕ ਨਿਹਾਲੀ ਪੈ ਸਵਣ ਇਕ ਉੱਪਰ ਰਹਿਣ ਖੜੇ ਤਿਨਾਂ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ ਮਹੱਲਾ ਦੂਜਾ ਆਪੇ ਸਾਜੇ ਕਰੇ ਆਪ ਜਾਈ ਪੈ ਰਖੇ ਆਪ ਤੇਸ ਵਿੱਚ ਜੰਤੂ ਪਾਏ ਕਹਿ ਦੇਖੈ ਥਾ ਪੂਥਾਪ ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ ਪੌੜੀ ਵੱਡੇ ਕੀਆ ਵਡਿਆਈਆ ਕਿਛ ਕਹਿਣਾ ਕਹਿ ਨਾ ਜਾਏ ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜਕ ਸੰਭਾਹੇ ਸਾਈਂ ਕਾਰ ਕਮਾਵਣੀ ਤੁਰ ਛੋਡੀ ਤਿੰਨੇ ਪਾਏ ਨਾਨਕ ਇਕੀ ਬਾਹਰੀ ਹੋਰ ਦੂਜੀ ਨਹੀਂ ਜਾਏ ਸੋ ਕਰੇ ਜੇ ਤਿਸੈ ਰਜ਼ਾਈ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁਰ ਪ੍ਰਸਾਦ ਰਾਗ ਆਸਾ ਬਾਣੀ ਭਗਤਾਂ ਕੀ ਕਬੀਰ ਜੀਓ ਨਾਮ ਦੇਓ ਜੀਓ ਰਬਦਾਸ ਜੀਓ ਆਸਾ ਸ਼੍ਰੀ ਕਬੀਰ ਜੀਓ ਗੁਰ ਚਰਨ ਲਾਗ ਹਮ ਬਿਨਵਤਾ ਪੂਛਤ ਕਹਾਂ ਜਿਉ ਪਾਇਆ ਕਵਨ ਕਾਜ ਜਗ ਉਪਜੈ ਬਿਨਸੈ ਕਹੋ ਮੋਹਿ ਸਮਝਾਇਆ ਦੇਵ ਕਰੋ ਦਇਆ ਮੋਹਿ ਮਾਰਗ ਲਾਭੋ ਜਿਤ ਭੈ ਬੰਧਨ ਟੂਟੈ ਜਨਮ ਮਰਨ ਦੁਖ ਫੇੜ ਕਰਮ ਸੁਖ ਜੀ ਜਨਮ ਤੇ ਛੂਟੈ ਰਹਾਉ ਮਾਇਆ ਫਾਸ ਬੰਧ ਨਹੀਂ ਫਾਰੇ ਅਰਮਨ ਸੁਨ ਨਾ ਲੂਕੇ ਆਪਾ ਪਦ ਨਿਰਵਾਣ ਨਾ ਚੀਨਿਆ ਇਨ ਵਿਧ ਅਪਿਓ ਨਾ ਚੂਕੇ ਕਹੀ ਨਾ ਉਪਜੈ ਉਪਜੀ ਜਾਣੈ ਭਾਵ ਅਪਾਵਿ ਬਿਹੂਣਾ ਉਦੈ ਅਸਤ ਕੀ ਮਨ ਬੁੱਧ ਨਾਸੀ ਤਉ ਸਦਾ ਸਹਿਜ ਲਿਵ ਲੀਣਾ ਜਿਉ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਬਿਗਰਾਨਾ ਕਹੋ ਕਬੀਰ ਐਸਾ ਗੁਣ ਪਰਮ ਭਗਾ ਤੋ ਮਨ ਸੁਨ ਸਮਾਨਾ ਆਸਾ ਗਜ ਸਾਡੇ ਤੈ ਤੈ ਤੋਤੀਆਂ ਤੇਰੇ ਪਾਇਨ ਤਗ ਗਲੀਂ ਜਿਨਾ ਜਪ ਮਾਲੀਆਂ ਲੋਟੇ ਹੱਥ ਨੇ ਬਗ ਓਏ ਹਰ ਕੇ ਸੰਤ ਨ ਅੱਖੀਐ ਬਾਨਾਰਸ ਕੇ ਠੱਗ ਐਸੇ ਸੰਤ ਨਾਮੋ ਕੋ ਭਾਵੇਂ ਡਾਲਾ ਸਿਉ ਪੇਡਾ ਗਟਕਾਵੇਂ ਰਹਾਉ ਬਾਸਨ ਮਾਂਜ ਚਰਾਵੇਂ ਉਪਰ ਕਾਠੀ ਧੋਏ ਜਲਾਵੇਂ ਬਸੁਦਾ ਖੋਦ ਕਰਨ ਧੋਏ ਚੂਲੇ ਸਾਰੇ ਮਾਨਸ ਖਾਵੇਂ ਕੋਈ ਪਾਪੀ ਸਦਾ ਫਿਰੇ ਅਪਰਾਧੀ ਮੁਖੋਂ ਅਪਰਸ਼ ਕਹਾਵੇਂ ਸਦਾ ਸਦਾ ਫਿਰੇ ਅਬਮਾਨੀ ਸਗਲ ਕੁਟੰਮ ਡੁਬਾਵੇਂ ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੇ ਕਰਮ ਕਮਾਵੇ ਕਉ ਕਬੀਰ ਜੇ ਸਤਗੁਰ ਭੇਟੈ ਪੁਨਰਪ ਜਨਮ ਨ ਆਵੈ ਆਸਾ ਬਾਪ ਦਿਲਾ ਸਾਵੇਂ ਰੋਕੀਨਾ ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ ਤਿਸ ਬਾਪ ਕੋ ਕਿਉ ਮਨੋ ਵਿਸਾਰੀ ਆਗੇ ਗਿਆਨ ਬਾਜੀ ਹਾਰੀ ਮੁਈ ਮੇਰੀ ਮਾਈ ਹਉ ਖਰਾ ਸੁਖਾਲਾ ਪਹਿਰੋਂ ਨਹੀਂ ਦਗਲੀ ਲਗੈ ਨਾ ਪਾਲਾ ਰਹਾਉ ਬਲ ਤਿਸ ਬਾਪੈ ਜਿਨਹੋਂ ਜਾਇਆ ਪੰਚਾਤੇ ਮੇਰਾ ਸੰਗ ਚੁਕਾਇਆ ਪੰਚਮਾਰ ਪਾਵਾਂ ਤਲਦੀਨੇ ਹਰ ਸਿਮਰਨ ਮੇਰਾ ਮਨ ਤਨ ਭੀਨੇ ਪਿਤਾ ਮਾਰੋ ਵੱਡ ਗੁਸਾਈ ਤਿਸ ਪਿਤਾ ਪਹਿ ਹਉ ਕਿਉ ਕਰ ਜਾਈ ਸਤਗੁਰ ਮਿਲੇ ਤਾਂ ਮਾਰਗ ਦਿਖਾਇਆ ਜਗਤ ਪਿਤਾ ਮੇਰੇ ਮਨ ਭਾਇਆ ਹਉ ਪੁੱਤ ਤੇਰਾ ਤੂੰ ਬਾਪ ਮੇਰਾ ਇਕੱਠਾ ਹਰ ਦੁਹਾਂ ਬਸੇਰਾ ਕਉ ਕਬੀਰ ਜਨ ਏਕੋ ਬੂਝਿਆ ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ ਆਸਾ ਇਕਤ ਪੱਤਰ ਪਰ ਉਰਕਟ ਕੁਰਕਟ ਇਕਤ ਪੱਤਰ ਪਰ ਪਾਣੀ ਆਸ-ਪਾਸ ਪੰਜ ਜੋਗੀਆਂ ਬੈਠੇ ਵਿਚ ਨਕਟ ਦੇ ਰਾਣੀ ਨਕਟੀ ਕੋਠਨ ਗਨ ਬਾਡਾ ਨੂੰ ਕਿਨੈ ਬਿਬੇ ਕੀ ਕਾਟੀ ਤੂੰ ਰਹਾਉ ਸਗਲ ਮਾਇਨਕ ਟੀਕਾ ਵਾਸਾ ਸਗਲ ਮਾਰ ਔਹੇਰੀ ਸਗਲਿਆਂ ਕੀ ਹੋਂ ਬਹਿਣ ਭਾਨ ਜੀ ਜਿਨੈ ਬਰੀ ਤਿਸ ਚੇਰੀ ਹਮਰੋ ਪ੍ਰਤਾਬ ਡੋ ਵਿਵੇਕੀ ਆਪੇ ਸੰਤ ਕਹਾਵੈ ਓ ਹਮਾਰੇ ਮਾਥੇ ਕਾਇਮ ਔਰ ਹਮਰੇ ਨਿਕਟ ਨਾ ਆਵੈ ਨਾਕੋਂ ਕਾਟੀ ਕਾਨੋਂ ਕਾਟੀ ਕਾਟਕੂਟ ਕੈ ਡਾਰੀ ਕਉ ਕਬੀਰ ਸੰਤਨ ਕੀ ਬੈਰਨ teen lok ki pyari aasa yogi jati tapi sanyasi boh teerath pramna lunjet munjet mon jata dhar ant tau marna taate seviyale ramna rasna ram naam hit ja kae kaha kare jamana raao agam nirgam jyotik janah boho boho bya karna ਤੰਤ ਮੰਤਰ ਸਭ ਔਖਦ ਜਾਣੈ ਅੰਤ ਤਉ ਮਰਨਾ ਰਾਜ ਭੋਗ ਅਰ ਛਤਰ ਸਿੰਘਾਸਨ ਬਹੁ ਸੁੰਦਰ ਰਮਨਾ ਪਾਨ ਕਪੂਰ ਸੁਬਾਸਕ ਚੰਦਨ ਅੰਤ ਤਉ ਮਰਨਾ ਵੇਦ ਪੁਰਾਨ ਸਿਮਰਤ ਸਭ ਖੋਜੇ ਕਹੋ ਨਾ ਉਬਰਨਾ ਕਉ ਕਬੀਰ ਇਉ ਰਾਮੈ ਜੰਪੋ ਮੇਟ ਜਨਮ ਮਰਨਾ ਆਸਾ ਫੇਲ ਰਬਾਬੀ ਬਲਦ ਪਖਾਵਜ ਕਉਵਾ ਤਾਲਬ ਜਾਵੇ ਪਹਿਰ ਚੋਲ ਨਾ ਗਧਾ ਨਾ ਚੈ ਪੈਸਾ ਭਗਤ ਕਰਾਵੇ ਰਾਜਾ RAM ਕੱਕਰੀਆ ਬਰੇ ਪਕਾਏ ਕਿਨੈ ਬੂਝਨ ਹਰ ਖਾਏ ਰਹਾਉ ਬੈਠ ਸਿੰਘ ਘਰ ਪਾਨ ਲਗਾਵੇ ਕੇਸ ਗਲੌਰੇ ਲਿਆਵੇ ਕਰ ਕਰਮ ਸ੍ਰੀ ਮੰਗਲ ਗਾਵੇ ਕਛੂਆ ਸੰਖ ਬਜਾਵੇ ਬੰਸ ਕੋ ਪੂਤ ਬਿਆਹਨ ਚਲਿਆ ਸੋਏ ਨੇ ਮੰਡਪ ਛਾਏ ਰੂਪ ਕੰਨਿਆ ਸੁੰਦਰ ਬੇਧੀ ਸਸੈ ਸਿੰਘ ਗੁਣ ਗਾਏ ਕਹਿਤ ਕਬੀਰ ਸੁਨੋ ਰੇ ਸੰਤੋ ਕੀਟੀ ਪਰਬਤ ਖਾਇਆ ਕਛੂਆ ਕਹੈ ਅੰਗਾਰ ਪੇ ਲੋਰੂ ਲੂਕੀ ਸ਼ਬਦ ਸੁਨਾਇਆ ਆਸਾ ਬਟਵਾ ਏਕ 72 ਆਧਾਰੀ ਏਕੋ ਜੈ ਸੰਦਵਾਰਾ ਨਮੈ ਖੰਡ ਕੀ ਪ੍ਰਥਮੀ ਮੰਗੈ ਸੋ ਜੋਗੀ ਜਗਸਾਰਾ ਐਸਾ ਜੋਗੀ ਨੋਂ ਨਿਧ ਪਾਵੇ ਤਲਕਾ ਬ੍ਰਹਮ ਲੈ ਗਗਨ ਚਰਾਵੇ ਰਹਾਉ ਖਿੰਥਾ ਗਿਆਨ ਧਿਆਨ ਕਰਸੁਈ ਸ਼ਬਦ ਤਾਗਾ ਮਥ ਘਾਲੈ ਪੰਜ ਤਤ ਕੀ ਕਰ ਮਿਰਗਾਣੀ ਗੁਰ ਕੈ ਮਾਰਗ ਚਾਲੈ दया फाहुरी काया कर धूई दृष्ट की अगन जलावै तस का पाओ ले रिद अंतर चहु जुग ताड़ी लावै सब जोग तन राम नाम है जिसका पिंड प्राण कहो कबीर जे कृपा धारै दे सचा निशान आशा हिंदू तुर कहांते आए ਕਿਨੇ ਰਾ ਚਲਾਈ ਦਿਲ ਮੈਂ ਸੋਚ ਵਿਚਾਰ ਕਵਾੰਦੇ ਪਿਸਤ ਦੋਜਕ ਕਿਨ ਪਾਈ ਕਾਜੀ ਤੈ ਕਮਨ ਕਤੇ ਬਖਾਨੀ ਪੜਤ ਗੁਨਤ ਐਸੇ ਸਭ ਮਾਰੇ ਕਿਨੂ ਖਬਰ ਨ ਜਾਣੀ ਰਹਾਉ ਸਕਤ ਸਨੇ ਕਰ ਸੁਨਤ ਕਰੀਐ ਮੈਂ ਨਾ ਬਦਉਗਾ ਭਾਈ ਜੋ ਰੇ ਖੁਦਾਏ ਮੈਂ ਤੁਰ ਕਰਾਂਗਾ ਆਪਨਹੀਂ ਕਟ ਜਾਈ ਸੁੰਨਤ ਕੀਏ ਤੁਰਕ ਜੇ ਹੋਏਗਾ ਔਰਤ ਕਾਕਿਆ ਕਰੀਏ ਅਰਧ ਸ਼ਰੀਰੀ ਨਾਰ ਨਾ ਛੋੜੇ ਤਾਂ ਤੇ Hindu ਹੀ ਰਹੀਏ ਛਾੜਕ ਤੇ ਬਿ ਰਾਮ ਪਜ ਬੋਰੇ ਜ਼ੁਲਮ ਕਰਤ ਹੈ ਭਾਰੀ ਕਬੀਰੈ ਪਕਰੀ ਟੇਕ ਰਾਮ ਕੀ ਤੁਰਕ ਰਹੇ ਪਚਹਾਰੀ ਆਸਾ ਜਦ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਈ ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ ਰੇ ਬੋਰੇ ਤੈ ਕਰੀ ਨਾ ਰੱਖੈ ਕੋਈ ਤੂੰ RAM ਨਾਮ ਜਪ ਸੋਈ ਰਹਾਉ काकी मात पिता कहो काको कवनपुर की जोई कट फूटे को बात ना पूछे काडो काडो होई देहरी बैठी माता रोवै खटिया ले गए भाई लड छटकाए तिरीया रोवै हंस इके ला जाई कहत कबीर सुनहु रे संतो ਪੈਸਾ ਗਿਰ ਕਹਿ ਤਾਈ ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ ੴ ਸਤਿਗੁਰ ਪ੍ਰਸਾਦ ਆਸਾ ਸ਼੍ਰੀ ਕਬੀਰ ਜਿਉ ਕੇ ਚੌਪ ਦੇ ਇੱਕ ਤੁਕੇ ਸਨਕ ਸੁਨੰਦ ਅੰਤ ਨਹੀਂ ਪਾਇਆ ਬੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ ਹਰ ਕਾਬਿਲੋਬ ਨਾ ਬਿਲੋਵਹੁ ਮੇਰੇ ਭਾਈ ਸਹਿਜ ਬਿਲਾਵੋ ਜੈਸੇ ਤਤ ਨਾ ਜਾਈ ਰਹਾਉ ਤਨ ਕੰਮ ਟੁਕੀ ਮਨ ਮਾਇ ਬਿਲੋਈ ਇਸ ਮਟਕੀ ਮੈਂ ਸ਼ਬਦ ਸੰਜੋਈ ਹਰ ਕਾ ਬਿਲਾਵ ਨਾ ਮਨ ਕਾ ਵਿਚਾਰਾ ਗੁਰ ਪ੍ਰਸਾਦ ਪਾਵੇ ਅੰਮ੍ਰਿਤ ਥਾਰਾ ਕਉ ਕਬੀਰ ਨਦਰ ਕਰੇ ਜੇ ਮੀਰਾ RAM ਨਾਮ ਲਗ ਉਤਰੇ ਤੀਰਾ ਆਸਾ ਬਤੀਸੂ ਕੀ ਤੇਲ ਨਿਖੂਟਾ ਮੰਡਲ ਨਾ ਬਾਜੈ ਨਟ ਪੈ ਸੂਤਾ ਬੁਝ ਗਈ ਅਗਨ ਨ ਨਿਕਸਿਉ ਥੂਆ ਰਵ ਰਹਾ ਏਕ ਅਵਰ ਨਹੀਂ ਦੂਆ ਰਹਾਉ ਟੂਟੀ ਤੰਤ ਨਾ ਬਜੈ ਰਬਾਬ ਪੂਲ ਬਿਗਾਰਿਓ ਆਪਣਾ ਕਾਜ ਕਥਨੇ ਬਦਨੇ ਕਹਿਨ ਕਹਾਵਨ ਸਮਝ ਪਰੀ ਤੋ ਬਿਸਰਿਓ ਗਾਵਨ ਕਹਿਤ ਕਬੀਰ ਪੰਜ ਜੋ ਚੂਰੇ ਤਨ ਤੇ ਨਾਹੇ ਪਰਮ ਪਦ ਦੂਰੇ ਆਸਾ ਸਤ ਅਪਰਾਧ ਕਰਤ ਹੈ ਜੇਤੇ ਜਨਨੀ ਚੇਤਨਾ ਰੱਖ ਸਤੇਤੇ ਰਾਮయ్యా ਹੋਂ ਬਾਰਿਕ ਤੇਰਾ ਕਾਇ ਨਖੰਡਸ ਅਵਗਨ ਮੇਰਾ ਰਹਾਉ ਜੇ ਅਤ ਕ੍ਰੋਪ ਕਰੇ ਕਰਧਾਇਆ ਤਾਂ ਪੀ ਚੇਤਨਾ ਰਖ ਸਮਾਇਆ ਚਿੰਤ ਭਵਨ ਮਨ ਪਰਿਓ ਹਮਾਰਾ ਨਾਮ ਬਿਨਾ ਕੈਸੇ ਉਤਰਸ ਪਾਰਾ ਦੇਹ ਬਿਮਲ ਮਤ ਸਦਾ ਸ਼ਰੀਰ ਸਹਿਜ ਸਹਿਜ ਗੁਰ ਰਵੇ ਕਬੀਰਾ ਆਸਾ ਹਜ ਹਮਾਰੀ ਗਉਮਤੀ ਤੀਰ ਜਾਂ ਬਸੈ ਪੀਤੰਬਰ ਪੀਰ ਵਾਹ ਵਾਹ ਕਿਆ ਖੂਬ ਗਾਵਤਾ ਹੈ ਹਰ ਕਾ ਨਾਮ ਮੇਰੇ ਮਨ ਭਾਵਤਾ ਹੈ ਰਹਾਉ ਨਾਰਦ ਸਾਰਦ ਕਰੈ ਖਵਾਸੀ પાસ ਬੈਠੀ ਬੀਬੀ ਕਮਲਾ ਦਾਸੀ ਕੰਠੇ ਮਾਲਾ ਜੇ ਵਾਰਾਮ ਸਾਹਸ ਨਾਮ ਲੈ ਲੈ ਕਰੂੰ ਸਲਾਮ ਕਹਿਤ ਕਬੀਰ RAM ਗੁਣ ਗਾਵੂੰ Hindu Turk ਦਉ ਸਮਝਾਵੂੰ ਆਸਾ ਸ਼੍ਰੀ ਕਬੀਰ ਜੀਓ ਕੇ ਪੰਜ ਬਦੇ ਨੋ ਦੋ ਤੁਕੇ ਪੰਜ ਇਕ ਓੰਕਾਰ ਸਤਿਗੁਰ ਪ੍ਰਸਾਦ ਪਾਤੀ ਤੋ ਰਹਿ ਮਾਲਨੀ ਪਾਤੀ ਪਾਤੀ ਜਿਓ ਜਿਸ ਪਾਣ ਕੋ ਪਾਤੀ ਤੋ ਰਹਿ ਸੋ ਪਾਣ ਨਿਰ ਜਿਓ ਪੂਲੀ ਮਾਲਨੀ ਹੈ ਏਓ ਸਤਗੁਰ ਜਾਗਤਾ ਹੈ ਦੇਓ ਰਹਾਉ ਬ੍ਰਹਮ ਪਾਤੀ ਵਿਸ਼ੰਡਾਰੀ ਫੂਲ ਸ਼ੰਕਰ ਦੇਓ ਤੀਨ ਦੇਵ ਪ੍ਰਤਖ ਤੋ ਰਹਿ ਕਰੈ ਕਿਸ ਕੀ ਸੇਓ ਪਾਖਾਨ ਗਡਕੇ ਮੂਰਤ ਕੀਨੀ ਦੇਕੇ ਛਾਤੀ ਪਾਉ ਜੇ ਇਹ ਮੂਰਤ ਸਾਚੀ ਹੈ ਤੋ ਗੜਨਹਾਰੇ ਖਾਓ ਪਾਤ ਪਹਿਤ ਅਰਲਾਪਸੀ ਕਰ ਕਰ ਆਕਾਸਾਰ ਭੋਗਨਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ ਮਾਲਨ ਭੂਲੀ ਜਗ ਪੂਲਾਨਾ ਹਮ ਪੂਲਾਨੇ ਨਾਹੀਂ ਕਉ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਈ ਆਸਾ 12 ਬਰਸ ਬਾਲਪਨ ਬੀਤੇ 20 ਬਰਸ ਕਛ ਤਪ ਨਾ ਕੀਓ 30 ਬਰਸ ਕਛ ਦੇਵ ਨਾ ਪੂਜਾ ਫਿਰ ਪਛਤਾਨਾ ਬਿਰਧ ਭਇਓ ਮੇਰੀ ਮੇਰੀ ਕਰਤੇ ਜਨਮ ਗਇਓ ਸਾਇਰ ਸੋਖ 부ਝੰ ਬਲਿਓ ਰਹਾਉ ਸੁਕੇ ਸਰਵਰ ਪਾਲ ਬੰਧਾਵੇ ਲੂਣਾ ਖੇਤ ਹਥਵਾਰ ਕਰਐ ਆਇਓ ਚੋਰ ਤਰੰਤ ਹੈ ਲੈ ਗਇਓ ਮੇਰੀ ਰਾਖਤ ਮੁਗਧ ਫਿਰੈ ਚਰਨ ਸੀਸ਼ ਕਰ ਕੰਪਨ ਲਾਗੇ ਨੈਣੀ ਨੀਰ ਅਸਾਰ ਬਹੈ ਜਿਹਵਾ ਬਚਨ ਸ਼ੁੱਧ ਨਹੀਂ ਨਿਕਸੈ ਤਬਰੇ ਧਰਮ ਕੀ ਆਸ ਕਰੈ ਹਰ ਜੀਉ ਕਿਰਪਾ ਕਰੈ ਲਿਵ ਲਾਵੈ lahar har naam liyo gur prasad di har dhan payo ante chaldiyan naal chaleyo kahet kabir suno re santo an dhan kachh welay na gayo aai talab gopal raai ki maya mandir chhod chaleyo aasa kaahu dine paat patambar kaahu palang nivara ਕਾਹੂ ਗਰੀ ਗੋਦਰੀ ਨਹੀਂ ਕਾਹੂ ਖਾਨ ਪਰਾਰਾ ਐ ਰਖਵਾਦ ਨਾ ਕੀਜੈ ਰੇ ਮਨ ਸੁਕਰਤ ਕਰ ਕਰ ਲੀਜੈ ਰੇ ਮਨ ਰਹਾਉ ਕੁਮਾਰਾ ਇੱਕ ਜੋ ਮਾਟੀ ਗੁੰਧੀ ਬਹੁ ਵਿਦਵਾਨੀ ਲਾਈ ਕਾਹੂ ਮੈਂ ਮੋਤੀ ਮੁਕਤਾ ਹਲ ਕਾਹੂ ਬਿਆਧ ਲਗਾਈ ਸੁ ਮੈਂ ਧਨ ਰੱਖਣ ਕੋ ਦਿਆ ਮੁਗਦ ਕਹੈ ਧਨ ਮੇਰਾ ਜਮ ਕਾ ਡੰਡ ਮੂੰਡ ਮੈਂ ਲਾਗੈ ਖਿਨ ਮੈਂ ਕਰੈ ਨਿਬੇਰਾ ਹਰ ਜਨ ਊਤਮ ਭਗਤ ਸੁਦਾਵੈ ਆਗਿਆ ਮੰਨ ਸੁਖ ਪਾਈ ਜੋ ਤਿਸ ਭਾਵੈ ਸਤ ਕਰ ਮੰਨੈ ਪਾਣ ਮਨ ਵਸਾਈ ਕਹਿ ਕਬੀਰ ਸੁਨੋ ਰੇ ਸੰਤੋ ਮੇਰੀ ਮੇਰੀ ਝੂਠੀ ਚਿਰ ਗਟ ਫਾਰ ਚਟਾਰਾ ਲੈ ਗਇਓ ਤਰੀ ਤਾ ਗਰੀ ਛੂਟੀ ਅਸਾ ਹਮ ਮਸਕੀਨ ਖੁਦਾਈ ਬੰਦੇ ਤੁਮਰਾ ਜਸਮਨ ਭਾਵੇ ਅੱਲਾ ਅਵਲਦੀਨ ਕੋ ਸਾਹਿਬ ਜੋਰ ਨਹੀਂ ਫਰਮਾਵੇ ਕਾਜੀ ਬੋਲਿਆ ਬਨ ਨਹੀਂ ਆਵੇ ਰਹਾਓ ਰੋਜ਼ਾ ਧਰੈ ਨਿਵਾਜ਼ ਗੁਜਾਰੈ ਕਲਮਾ ਪਿੱਛਤ ਨਾ ਹੋਈ ਸਤਰ ਕਾਬਾ ਘਟ ਹੀ ਭੀਤਰ ਜੇ ਕਰ ਜਾਣੈ ਕੋਈ ਨਿਵਾਜ਼ ਸੋਈ ਜੋ ਨਿਆਉ ਵਿਚਾਰੈ ਕਲਮਾ ਕਲਹਿ ਜਾਣੈ ਪੰਜ ਹੋ ਮੁਸ ਮਸੱਲਾ ਬਿਸ਼ਾਵੇ ਤਬ ਤੋ ਦੀਨ ਪਛਾਨੈ ਖਸਮ ਪਛਾਨ ਤਰਸ ਕਰ ਜੀ ਮੈਂ ਮਾਰ ਮਣੀ ਕਰफी ਕੀ ਆਪ ਜਨਾਏ ਅਵਰ ਕੋ ਜਾਣੈ ਤਬ ਹੋਏ ਪਿਛਤ ਸ਼ਰੀ ਕੀ ਮਾਟੀ ਇਕ ਵੇਖ ਤਰਨਾਨਾ ਤਾ ਮੈਂ ਬ੍ਰਹਮ ਪਛਾਨ ਕਹਿ ਕਬੀਰਾ ਪਿਛਤ ਛੋਡ ਕਰ ਦੋਜਕ ਸਿਉ ਮਨ ਮੰਨਾ